उमर की किता है इकबाल दे नाल? सर मैं नहीं किया, मुजरम जड़े ने होर ने। अच्छा, लेकिन मैनु इस गल दे विच लिया गए ने, लेकिन मैनु इस गल दा नहीं सी पता कि की है ते की नहीं है। तू बेकसूर है? मैं बेकसूर। चलो मान ले। हाँ जी, होया की सी ओदे नाल? होया ये सी कि मैं तरह बैठा जे कुर्सी ते, वो आया जी अंदर। कौन आया? वो मलंग जड़ा। की नाम सी? ना दा नहीं जी पता। ये भी नहीं पता? झूठ है जे, हुन ते मर गया। नहीं सर मैनू नहीं पता, हजे तक भी नहीं पता जी। ये भी नहीं पता? नहीं किसे पता ने नहीं दस्या? नहीं मैनू किसे ने। अच्छा, मलंग आ गया अंदर? मलंग आया जी। तू बैठा है? मैं बैठा कुर्सी ते। ये भी कितने बैठा है? दुकान दे उत्ते। किस चीज़ दी दुकान है? टायरां दी। टायरां दी? की करना उत्ते? उत्ते मैं मुलाजमत करदा सी। किस चीज़ दी मुलाजमत? टायरां दा, पेंचरां दी। अच्छा। हाँ जी। पेंचर लाना है? हाँ जी। अच्छा, उत्ते तू बैठा है, तेरी दुकान है? हाँ जी, मेरी दुकान जी, मैं मुलाजमत उत्ते करदा सी। मालिक आप जिहड़ा ओह गया सी लाहौर, लेकिन उत्थे आमर भाई उनका काम शाम करवाते वो बैठे से। एक जिहड़ा मालिक ना दुकान का उनका है जे साले का मुंडा जे, कोई रिश्तेदार जे वो सी। उन्होंने आमर ने कहा, उन्हें कहा इनू ना इधर अंदर कर, इन न्याणियों की ना गलत मलत करता। इन्हें गलत मलत बोलिया, उन्हें कहा इनू अंदर कर। उन्हें अंदर खिंचया। मैं कहा यार नवीना हैगा तो इनकी बदवा लग जानी मेरे को। 7-8 साल तो आंदा जी, मैं जितों की दुकान बनाई मेरे को आंदा जी। उन्हें उतों अंदरों छड़ाता। जो बहर आया, बहर आ गया अमर ने कहा जी इन्हें अंदर ना आ पैप फड़। पैप फड़िया उन्हें उधरों अमर ने पिछों वाह खोलती जी। मैं अरे देखन जे वो उस तो बाद जो मलंग थोड़ा गाँह होया उ बह गया। उन मैं जाके पूछा, मैं मलंगा की होया? कहना मेरी तबीयत खराब हो गई। मैं क्या पानी शानी पियावा? कहना पानी पिया। पानी पियाया? मैं क्या चाह शाह पीनी? कहना नहीं। उस तो बाद मैं क्या कोई दवाई दवुई? कहना नहीं, मैनू रक्षे से भा दौ। उतों जाके अमर ने आप रक्षे से भा के आंदा बैठा रहा 15-20 मिनट। उत्थे तुम दस्या कि एक आजम भाई से, एक है सी हाजी रेतो वाला, एक रहमत लाई रेहड़ी वाला, एक नाल दी दुकान बट्टा दी उन्होंने मुंडा से। मुंडा भी मौजूद मौके पर सी। उन्होंने कहा किन्ने शरारत की? उन्हें कहा जी ये अमर ने तो बिलाल ने की। उस बाद उन्होंने कहा कि यार मलंग बंदा सी, तुसीं शरारत गलत की। वो रक्षे से बह के चला गया। मैनू नहीं पता कि बाद चो तीसरे दिन या चौथे दिन आए ने अमरान भी मिले ने। मैं भी दुकान दे सी, इन्हां नाल कोई गलबात की। इन्होंने कहा असीं जरनल आने हैं आके तुहानू मिलने। अमरान ते अमर वो गए ने इन्हां कोल जरनल। मैनू नहीं पता उत्थे की गलबात हुई जी। उस बाद चो आए ने, इन्होंने कहा जी वो इदा दा बीमार होया वा, असीं पुछ दस के आए, सूइयां लगियां, वो गैस हुई, हवा नहीं भरी गई। उस बाद चो इन्होंने मैनू इत्थे आए आ जुमे वाले दिन थाने, इन्होंने दरखास्त दिती जी। उस बाद मैं भी नाल ही आया जी इत्थे। दरखास्त जो उन्होंने दिती जी मदईया ने, मैं अमरान नू लैके आए सी ना, उन्हें दुआ सलाम सी, उन्होंने मैं नाल आया जी। उस बाद उन्होंने कहा जी अमरान मालिक है दुकान? हाँ जी मालिक। दुआ सलाम तू ओदा मुलाजम है ते कह रहे हैं दुआ सलाम? सर वो पिछों मेरे इलाके का जी। झूठ बोली जा रहे हैं? मेरे इलाके का जी। हाँ जी। उस बाद जो इतने गलबात हुई, उन्होंने कहा साड़ी परिया जी गल होनी, असी परिया करनी। ये परिया जी गए ने, उत्थे कोई गलबात हुई, उन्होंने मेडिकल रिपोर्ट की कोई गलबात की जी। वो आएगी तो असं जिम्मेदार होवांगे, तो जो सजा होगी मुजरम की भरेगा। उस बाद चो उस दिन चला गया, पीर का टाइम होया। इतवार वाले दिन फिर इतों गए ने मुलाजम, शिगिरद मेरे ने चक के लियाए ने, वैस मुंडा जी ओनू चक के लियाए ने। उन्होंने इन्होंने रातों रात कह कुआ के चढ़ा के लै गए ने। अगले दिन इन्होंने कहा जी सलाह बनाई मैनू, कहते यार तू आ गल कर सानू, जड़ा ना थोड़ा जहा साडी इज्जत का मसला वा, तो तू अगे हो जा तेनों असं चढ़ा लाँगे, तेरा कोई मसला नहीं होंगे। मैं क्या ठीक है, तैयार कर ले। हाँ जी, उन्होंने कहा मैनू तनखा भी देंगे तेनों, ठीक है। तो उस तो बाद रोटी पानी भी दिने, 50,000 रुपया भी तेरे घर भेजने, ठीक है। अमरान ने मैनू कहा जी। अच्छा, मालक ने? हाँ जी मालक ने। मैं क्या ठीक हो गया। उस तो बाद जो इतने आए जी असं जरनल पहला गए जी, इन्हों को इन्हों पुछ लियो पवा, असं इन्हों को जरनल गए। उतो कार चो सीधे ही इन्होंने लिया के मैं इतने पेश कराया, पेश करा के मेरे को चले गए ने। अच्छा। उस तो बाद मेरे को उन्होंने कोई गलबात नहीं की। शिगिरद मेरा आया, रोटी दे के गया, 2-3 दिन वो रोटी दे गया, मुड़ के चला गया। मामू मेरे आए ने, उन्होंने कहा की होया? तेरा तो रौला ही नहीं है, उत्तर सारे कह डे उन्हों का रौला, तू उन्होंने क्यों नहीं पढ़ाया? मैं कहा यार आ मसला वा, मैंने उन्होंने आ गल कही। उन्हें कहा तू उन्होंने फड़ा? मैं कहा चलो ठीक है, मैं करना गल। उस बाद भरा आया अमर का मेरे को, उन्हें कहा यार साड़ी गलबात चलती पई है,
ਤੇ 2 ਦਿਨਾਂ ਦਾ ਉਹਨਾਂ ਨੇ ਟਾਈਮ ਲਿਆ ਵਾ ਤੇ ਅਸੀਂ ਗੱਲਬਾਤ ਕਰਕੇ ਨਾ ਕੋਈ ਲੈ ਦੇ ਕੇ ਤੇ ਅਸੀਂ ਨਿਬੇੜਦੇ ਆ ਬੰਦੇ ਬੁੰਦੇ ਪਾਏ ਸਭ ਕੁਛ ਤੋਂ ਸੱਚ ਬੋਲ ਰਹੇ ਹਾਂਜੀ ਇਨਸ਼ਾਅੱਲਾ ਸੱਚ ਹੋਏਗਾ ਅੱਛਾ ਉਸ ਤੋਂ ਬਾਅਦ ਚੋਂ ਮੇਰੀ ਜੋ ਉੱਥੇ ਗਵਾਹ ਨੇ ਉਹ ਗਵਾਹੀ ਵੀ ਦੇਣਗੇ ਕਿ ਇਹਨੇ ਇੰਜ ਉਂਗਲ ਵੀ ਨਹੀਂ ਟੱਚ ਕੀਤੀ ਉਹ ਮਲੰਗ ਪਤਾ ਹੈ ਨਬੀਨਾ ਸੀ ਹਾਂਜੀ ਮੈਨੂੰ ਪਤਾ ਨਜ਼ਰ ਨਹੀਂ ਆ ਮੈਨੂੰ ਬੜੇ ਚਿਰ ਦਾ ਪਤਾ ਹੈ ਮੈਨੂੰ 7-8 ਸਾਲ ਹੋ ਗਏ ਨੇ ਪੁਰਾਣੇ ਗਾਣੇ ਚ ਰਹਿੰਦੇ ਇਕਬਾਲ ਨਾ ਆਇਆ ਉਹਦਾ ਮੈਨੂੰ ਨਾਂ ਦਾ ਨਹੀਂ ਜੇ ਪਤਾ ਮੈਂ ਤੈਨੂੰ ਦੱਸਦਾ ਨਾ ਇਹਨੂੰ ਇਕਬਾਲ ਨਾ ਆਇਆ ਮੈਨੂੰ ਨਹੀਂ ਪਤਾ ਜੇ ਇਕਬਾਲ ਨਾਲ ਠੀਕ ਕੀਤਾ ਹੈ ਕਿ ਜ਼ੁਲਮ ਹੋਇਆ ਸਰ ਇਹ ਗੱਲ ਦਾ ਜ਼ੁਲਮ ਹੋਇਆ ਲੇਕਿਨ ਇਮਰਾਨ ਨੇ ਅਗਲੇ ਦਿਨ ਉਹਨੇ ਗੱਲ ਕੀਤੀ ਜੇ ਆਮਰ ਨਾਲ ਅਮਨ ਨੂੰ ਕਹਿੰਦਾ ਯਾਰ ਇਹ ਬਹੁਤ ਜ਼ਿਆਦੀ ਕਹਿੰਦਾ ਮੈਂ ਸਾਰੀ ਰਾਤ ਸੁੱਤਾ ਨਹੀਂ ਹੈਗਾ ਇਸ ਵਜ੍ਹਾ ਤੋਂ ਕਿਉਂਕਿ ਮੇਰੇ ਕੋਲ ਗਲਤੀ ਹੋ ਗਈ ਅਮਨ ਨੂੰ ਨੀਂਦ ਨਹੀਂ ਆਈ ਹਾਂਜੀ ਕਹਿੰਦਾ ਮੈਨੂੰ ਨੀਂਦ ਨਹੀਂ ਆਈ ਹੈਗੀ ਲੇਕਿਨ ਜਿਵੇਂ ਵੀ ਨਾ ਉਹ ਕਰਦੇ ਆ ਅੱਛਾ ਮਤਲਬ ਤੂੰ ਉਜਰਤੀ ਕਾਤਲ ਦੇ ਤੌਰ ਤੇ ਕੰਮ ਕੀਤਾ ਹੈ ਅਗਰ ਤੂੰ ਕਹਿ ਰਿਹਾ ਇੱਕ ਪਾਸੇ ਤੇਰੀ ਬਿਆਨ ਮੈਂ ਤੈਨੂੰ ਦੁਬਾਰਾ ਸੁਣਾਉਣਾ ਜੇ ਤੂੰ ਗੱਲ ਕੀਤੀ ਹੈ ਤੇ ਤੈਨੂੰ ਇਕਬਾਲ ਵਗੈਰਾ ਨੇ ਉਹਨੂੰ ਕਤਲ ਕੀਤਾ ਜੋ ਵੀ ਉਹ ਹਰਕਤ ਕੀਤੀ ਉਹਦੀ ਵਜ੍ਹਾ ਨਾਲ ਉਹ ਮਰ ਗਿਆ ਕਤਲ ਹੋ ਗਿਆ ਨਾ ਕਤਲ ਦਾ ਪਰਚਾ ਦਰਜ ਹੈ ਤੁਹਾਡੇ ਤੇ ਤੂੰ ਨਾਮਜ਼ਦ ਹੈਗਾ ਉਹ ਨਾਮਲੂਮ ਦੇ ਵਿੱਚ ਜ਼ਿਮਨੀਆਂ ਤੂੰ ਨਾਮਜ਼ਦ ਵੀ ਹੋ ਗਏ ਹੋਣੇ ਫਿਰ ਉਹਨਾਂ ਦੇ ਕਹਿਣ ਤੇ 50,000 ਰੁਪਏ ਦੇ ਉੱਤੇ ਤੂੰ ਇਤਰਾਫ਼ ਜੁਰਮ ਕਰ ਲਿਆ ਲੇਕਿਨ ਮੈਂ ਤਨਖਾਹ ਤੌਰ ਦੀ ਖਾਤਰ ਮੈਂ ਲੈ ਰਿਹਾ ਸੀ ਮੈਂ ਇਸ ਗੱਲ ਤੌਰ ਤੇ ਕਿਸੇ ਦਾ ਕਤਲ ਆਪਣੇ ਸਿਰ ਲੈ ਲੇਗਾ ਤੂੰ ਸਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਤੈਨੂੰ ਅਸੀਂ ਤੇਰੀ ਇਸੇ ਕਰਕੇ ਸਾਰੀ ਗੱਲ ਸੁਣੀ ਹੈ ਮੈਂ ਕਿ ਤੂੰ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ ਇਹਦੇ ਤੋਂ ਸਾਬਤ ਹੋ ਗਿਆ ਤੂੰ ਝੂਠਾ ਹੈ ਮੇਰੇ ਵਿੱਚ ਇੱਕ ਵੀ ਵਾਲ ਹੋਏਗਾ ਨਾ ਇੱਕ ਵੀ ਵਾਲ ਉੱਥੇ ਤੁਸੀਂ ਮੇਰੀ ਧੌਣ ਲਾ ਦੇਣਾ ਅੱਛਾ ਇੱਕ ਵੀ ਵਾਲ ਹੋਏਗਾ ਕਤਲ ਕਰਨ ਤੋਂ ਬਾਅਦ ਕਿਸੇ ਨੇ ਕੀਤਾ ਹੈ ਤੇ ਉਹਦੇ ਕੋਲ 50,000 ਰੁਪਏ ਲੈ ਕੇ ਕੋਈ ਇਤਰਾਫ਼ ਕਰ ਲਏ ਜਾਂ 50,000 ਹਾਮੀ ਭਰ ਲਏ ਕਿ ਮੈਨੂੰ ਦੇ ਦੇਈ ਤੇ ਉਹ ਮੁਲਜ਼ਮ ਨਹੀਂ ਹੈ ਸਾਰੋ ਮੁਲਜ਼ਮ ਹੈ ਲੇਕਿਨ ਉਹਦੇ ਕੋਲ ਮੈਂ ਤਨਖਾਹ ਤੌਰ ਤੇ ਲੈਣਾ ਸੀ ਹੁਣ ਮੈਂ ਪਹਿਲਾਂ ਕਿਹਾ ਸੀ ਮੇਰੀ ਬੇਗਮ ਦਾ ਡਿਲੀਵਰੀ ਕੇਸ ਸੀ ਮੈਂ ਇਸ ਵਾਸਤੇ ਉਹਦੇ ਕੋਲ ਪੁੱਛੇ ਸੀ ਉਹਨੇ ਕਿਹਾ ਮੈਂ ਤੇਰੇ ਘਰ ਭੇਜ ਦਿੰਦਾ ਵਾਲਦ ਨੂੰ ਹਾਂਜੀ ਉਹ ਇਸ ਵਾਸਤੇ ਨਹੀਂ ਸੀ ਲਿਆ ਕਿ ਮੈਂ ਕਤਲ ਆਪਣੇ ਸਿਰ ਪਹਿਲੇ ਪਹਿਲੇ ਕਦੀ ਫੜਿਆ ਗਿਆ ਜ਼ਿੰਦਗੀ ਨਹੀਂ ਸਰ ਪਹਿਲੇ ਨਹੀਂ ਪੁਲਿਸ ਨੇ ਕਦੀ ਫੜ ਕੇ ਜ਼ਿਆਦਤੀ ਕੀਤੀ ਹੋਵੇ ਨਹੀਂ ਸਰ ਮੈਂ ਜ਼ਿੰਦਗੀ ਦੇ ਵਿੱਚ ਦੂਸਰੀ ਵਾਰੀ ਆਇਆ ਇੱਕ ਦਫਾ ਲੜਾਈ ਹੋਈ ਸੀ ਦਰਖਾਸਤ ਹੋਈ ਸੀ ਉਹ ਅੱਲਾ ਜਨਨ ਨਸੀਬ ਕਰੇ ਚਾਚਾ ਰਿਹਾ ਸੀ ਇੱਥੇ ਉਹਨੇ ਮੇਰੀ ਨਾਲ ਗੱਲ ਮੁਕਾਤੀ ਸੀ ਆਪ ਹਾਂਜੀ ਉਸ ਤੋਂ ਬਾਅਦ ਜੋ ਮੈਨੂੰ ਇੰਨਾ ਚਿਰ ਹੋ ਗਿਆ ਜੀ ਇਹੋ ਜਿਹਾ ਨਹੀਂ ਸਰ ਜਦੋਂ ਤੱਕ ਇਨਸਾਨ ਕੁਛ ਨਹੀਂ ਕਰਦਾ ਫੜਿਆ ਨਹੀਂ ਜਾਂਦਾ ਨਾ ਜੀ ਸਰ ਮੈਂ ਵੀ ਨਹੀਂ ਫੜਿਆ ਗਿਆ ਹਾਂਜੀ ਕਿ ਉਹਨੇ ਕੀਤਾ ਹੀ ਨਹੀਂ ਕੁਛ ਤੇ ਕੁਛ ਤੇ ਕੀਤਾ ਹੋਣਾ ਜਿਹੜਾ ਤੂੰ ਫੜਿਆ ਹੋਇਆ ਇੰਨੇ ਦਿਨ ਤੋਂ ਸਰ ਮੈਂ ਕਹਿੰਨਾ ਕਿ ਮੈਂ ਜ਼ਰਾ ਜਿੰਨਾ ਵੀ ਪਰਚਾ ਦੇ ਤੇ ਦਰਜ ਸਰ ਮੈਂ ਕਹਿੰਨਾ ਕਿ ਜ਼ਰਾ ਜਿੰਨਾ ਵੀ ਮੇਰੇ 'ਚ ਉਬਾਲ ਹੋਏਗਾ ਨਾ ਮੈਂ ਲਿਖ ਕੇ ਦਿਆਂਗਾ ਸਟਾਮ ਕਰਕੇ ਦਿਆਂਗਾ ਮੈਂ ਧੋਣ ਲਵਾਵਾਂਗਾ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈ ਇਹੀ ਗੱਲ ਹੈ ਤੇਰਾ 50,000 ਰੁਪਏ ਦੇ ਉੱਤੇ ਤੂੰ ਕਿਸੇ ਦਾ ਅਗਰ ਤੂੰ ਗੱਲ ਸੱਚ ਕਰ ਰਿਹਾ ਤੇ ਪੁਲਿਸ ਨੂੰ ਪਤਾ ਤੂੰ ਸੱਚ ਬੋਲ ਰਿਹਾ ਜਾਂ ਝੂਠ ਜੀ ਮੈਂ ਤਾਂ ਤੇਰੇ ਨਾਲ ਗੁਫ਼ਤਗੂ ਕਰ ਰਿਹਾ ਤੇਰਾ ਮੌਕਫ ਚਾਹੀਦਾ ਮੈਨੂੰ ਜੀ ਸਰ 50,000 ਰੁਪਏ ਲੈ ਕੇ ਵੀ ਕਿਸੇ ਦੇ ਕਤਲ ਦਾ ਇਤਰਾਫ਼ ਕਰਨਾ ਜੁਰਮ ਨਹੀਂ ਹੈ ਸਰ ਇਸ ਗੱਲ ਦਾ ਤੁਹਾਨੂੰ ਕਿਹਾ ਕਿ ਮੈਂ ਇਸ ਗੱਲ ਦਾ ਨਹੀਂ ਸੀ ਲਿਆ ਰਿਹਾ 50,000 ਮੈਨੂੰ ਉਹਨਾਂ ਨੇ ਲਾਲਚ ਹੀ ਲੈ ਰਿਹਾ ਸੀ ਨਾ ਕਿ ਤੂੰ ਮੰਨ ਲੈ ਤੇ ਅਸੀਂ ਬਚ ਜਾਵਾਂਗੇ ਤੈਨੂੰ ਅਸੀਂ ਛੁਡਾ ਲਵਾਂਗੇ ਸੁਲਾ ਕਰ ਲਾਂਗੇ ਇਹੀ ਲਾਲਚ ਸੀ ਨਾ ਲਾਲਚ ਆਪਣੇ ਤੇ ਲੈ ਲੈ ਸਾਰ ਉਹਨਾਂ ਕੋ ਮੈਂ ਉਹਨਾਂ ਕੋ ਪਹਿਲਾਂ ਪੈਸੇ ਮੰਗੇ ਸੀ ਅੱਛਾ ਉਹਨਾਂ ਨੇ ਕਿਹਾ ਤੂੰ 1 ਦਿਨ 2 ਦਿਨ ਠਹਿਰ ਜਾ ਤੈਨੂੰ ਪੈਸੇ ਦੇ ਦਿੰਨੇ ਆ ਜਿੱਦਣ ਮੈਨੂੰ ਗ੍ਰਿਫਤਾਰ ਕਰਾ ਗਏ ਨੇ ਉਹਨੇ ਕਿਹਾ ਕਿ ਮੈਂ 50,000 ਰੁਪਇਆ ਤੇਰੇ ਵਾਲਦ ਸਾਹਿਬ ਨੂੰ ਭੇਜ ਦੇਣਾ ਘਰ ਇਹ ਗੱਲ ਕੀਤੀ ਸੀ ਹਾਂਜੀ ਇਸ ਗੱਲ ਦਾ ਨਹੀਂ ਸੀ ਉਹਨਾਂ ਨੇ ਕਿਹਾ ਕਿ ਤੈਨੂੰ 50 ਦੇ ਦਿੰਨੇ ਆ ਤੂੰ ਕਤਲ ਆਪਦੇ ਸਿਰ ਪਾ ਲਾ ਇਹ ਗੱਲ ਨਹੀਂ ਸੀ ਉਹਨਾਂ ਨਾਲ ਹੋਈ ਇਹ ਗੱਲ ਨਹੀਂ ਹੋਈ ਨਹੀਂ ਸਰ ਇਹ ਗੱਲ ਨਹੀਂ 50,000 ਕਿਸ ਚੀਜ਼ ਦਾ ਤੂੰ ਤਾਂ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਤੂੰ ਇਹੀ ਕਿਹਾ ਕਿ ਉਹਨਾਂ ਨੇ ਕਿਹਾ ਕਿ ਤੂੰ ਆਪਣੇ ਤੇ ਲੈ ਲੈ 2-3 ਦਿਨ ਸਰ ਮੈਂ ਕਹਿੰਦਾ ਰਿਕਾਰਡਿੰਗ ਹੋਏਗੀ ਮੈਂ ਤੁਹਾਨੂੰ ਦੱਸਿਆ ਕਿ ਜੋ ਵੀ ਹੋਏਗਾ ਠੀਕ ਜੇ ਮੇਰੀ ਕੋਈ ਗਲਤੀ ਹੋਏਗੀ ਤਾਂ ਮੈਂ ਆਪਣੀ ਧੌਣ ਲਵਾਵਾਂਗਾ ਸਟਾਮ ਗੂਠੇ ਮੈਂ ਆਪ ਕਰਕੇ ਦਿਆਂਗਾ ਤੇ ਤੈਨੂੰ ਤੂੰ ਤੇ ਮੁਲਜ਼ਮ ਹੈ ਗਿਆ ਕਿਉਂਕਿ ਉਹਨਾਂ ਨੇ ਤੇਰੇ ਤੇ ਕਤਲ ਦਾ ਪਰਚਾ ਕਰਾਇਆ ਸਾਰੋ ਮੁਲਜ਼ਮ ਹੈ ਤੂੰ ਠੀਕ ਹੈ ਉਹਨਾਂ ਨੇ ਕਤਲ ਦਾ ਕਰਾਇਆ ਜੇ ਨਾ ਲੇਕਿਨ ਮੈਂ ਕਹਿੰਦਾ ਕਿ ਮੇਰੇ ਨਾਲ ਚੱਲੋ ਮੈਂ ਗਵਾਹ ਪਕੜਾਨਾ ਉਹ ਮੁੰਡਾ ਵੀ ਪੇਸ਼ ਕਰਾਨਾ ਮੁੰਡਾ ਆਪਦੇ ਕਿਹੜਾ ਮੁੰਡਾ ਪੇਸ਼ ਕਰਾਨਾ ਪਰ ਕਰਾਇਆ ਨਹੀਂ ਤੂੰ ਇੰਨੇ ਦਿਨ ਤੋਂ ਪੁਲਿਸ ਦੀ ਰਾਤ ਅੱਛੀ ਸਰ ਮੈਂ ਉਸ ਦਿਨ ਦਾ ਇਹ ਹੋ ਗਏ ਨੇ 4-5 ਦਿਨ ਉਸ ਦਿਨ ਦਾ ਮੈਂ ਸਰ ਨਿਆਜ਼ੀ ਉਹਨਾਂ ਨੂੰ ਦੱਸਿਆ ਸੀ ਸਾਹਿਬ ਨੂੰ ਸਾਹਿਬ ਉਹਨਾਂ ਨੂੰ ਉਸ ਦਿਨ ਦਾ ਮੈਂ ਦੱਸਿਆ ਸੀ ਉਹਨੇ ਕਿਹਾ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੁਣ ਫੜਵਾਏਂਗਾ ਤੂੰ ਬੰਦਾ ਹਾਂਜੀ ਇਨਸ਼ਾਅੱਲਾ ਫੜਵਾਵਾਂਗਾ ਫੜਵਾਏਂਗਾ ਹਾਂਜੀ ਉਹ ਕਬੂਲ ਵੀ ਕਰੇਗਾ ਕਿ ਮੈਂ ਹੀ ਕੀਤਾ ਉਹ ਵੀ ਕਰੇਗਾ ਉਹ ਵੀ ਕਰੇਗਾ ਉਸ ਤੋਂ ਬਾਅਦ ਗਵਾਹ ਵੀ ਮੇਰੇ ਕਹਿਣਗੇ ਕਿ ਨਹੀਂ ਇਹਨੇ ਇੱਕ ਕੋਈ ਗਲਤੀ ਨਹੀਂ ਕੀਤੀ ਇਹ ਸਾਰੀ ਗਲਤੀ ਉਹਨਾਂ ਨੇ ਕੀਤੀ ਹੈ